लो निकले आओ चले आओ इधर आओ इधर आओ इधर बैठ इधर बैठ इधर बैठ। बच्चा अरे बाबे आने दरबार दे आले दुआले कुछ वो आ रही आ रही अरे तेरे बिरयानी पकी है अरे बिरयानी मैंने छाके उन्हें पकाई है बिरयानी उन्हें नहीं देख जानी मैं उन्हें चुक चुक के मारूंगा तो बिरयानी उन्हें मेरा चेता आएगा तो बिरयानी मैं देख जाऊंगे। हाँ जी जानू हेलो खैर ते अकाल की है किथे हो तुसी घरे बिरयानी पक्की पई है कदू आओगे भाई बिरयानी पक्की है बिरयानी पक्की आई बाबे रण पता लग गया ना फिर आ जाना पिछली हरी भी आया सन सारी खा गया सन सानू कोई फायदा ही नहीं आया पकान दा पक भी गई है जे बाबे रण ना बुलाया उन्हें चुक चुक के मारना है। ऐ बिरयानी दी कुछ बो कितों आ रही है भला यार ओए कोई चीले चूले ने पकाई होनी है बिरयानी क्यों ने बाबे जी रंग जाके पता कीता जाए बिरयानी केड़े चेले पकाई है। चलो अगर चलिए बाबे जी रंग कोल चलो जी कोई ते गए बाबे जी रंग कोल पहुंच गए चेले घलता उधर अपना किन्ने पकाई होनी वाला चेला साहब जी आज मल पक्की होनी है ते पिछली बार गया था ते उन्हें पतीला चाटा है था जब कि उन्हें ता नहीं पकाम दिता बाबे जी फिर ना आ जाए ते बाबा जी चुक चुक के मारो उन्हें ना ना अर की चकी चकी के वजन के खोद ला के उनके पतीला साढ़े को ना आए ते बाबे जी उन्हें ना आए फर्क पा दे। चलो ठीक हो गया बाबा जी फिर मैं चलना वा ठीक है पता करना वा उन्हें ठीक हो गया ठीक है। बाबे जी ने जरा काम किया कि मैं पूरा करिए कि मैं पता लगाऊंगा ये फिर आज़म उन्हें मिलना पड़ना है सच तो उन्हें दसना नहीं चलो सच तो पता तो दिलवा ही देना पिछली बार झूठ मारता रहा है फिर भी अभी पहुंच गए की करिए चलो चलने आओ देखो ਨਹੀਂ ਮਸਾਲਾ ਤਾਂ ਮੈਂ ਸਰਫ ਵਾਲੀ ਪੂੜੀ 'ਚ ਲੁਕਾ ਕੇ ਲਈ ਜਾਂਦਾ ਅਤੇ ਪਤਾ ਫਿਰ ਵੀ ਬਾਬੇ ਰੰਗ ਲੱਗ ਹੀ ਜਾਣਾ ਕਿਤੇ ਟੱਕਰ ਗਿਆ ਤੇ ਚੱਕ ਪੈਂਦਾ ਕਿਤੇ ਆਹ ਤਾਂ ਨਹੀਂ ਉਹ ਹੁੰਦਾ ਪਿਆ ਇਹ ਆਜ਼ਮ ਆਜ਼ਮ ਸਾਹਿਬ ਬਾਬਾ ਜੀ ਯਾਰੀ ਕਹਿ ਰਹੇ ਨੇ ਕਿ ਤੁਹਾਡੇ ਵਾਲੇ ਪੱਕੀ ਹੈ ਬਿਰਿਆਨੀ ਅਤੇ ਤੁਸੀਂ ਬਾਬੇ ਨੂੰ ਸੁਣਿਆ ਕਿਉਂ ਨਹੀਂ ਘੱਲਿਆ ਚਲੋ ਜੀ ਜਾ ਕੇ ਵੇਖ ਲਓ ਪਰਸੋਂ ਦੇ ਆਲੂ ਪੱਕੇ ਨੇ ਆਓ ਘਰ ਚੱਲੀਏ। ਅੱਛਾ ਜੇ ਬਿਰਿਆਨੀ ਨਹੀਂ ਪੱਕੀ ਤਾਂ ਕੋਰਮਾ ਕਿੱਧਰ ਜਾ ਰਿਹਾ ਹੈ ਇਹ ਮੂਲੀ ਸਰਫ ਹੈ ਬਾਬਾ ਜੀ ਚੱਲਾ ਜੀ ਨਾ ਕੋਰਮਾ ਆ ਮੂਲੀ ਸਰਫ ਹੈ ਅੰਨੇ ਤਾਂ ਨਹੀਂ ਹੋਗਾ। ਅੱਛਾ ਤੂੰ ਸਾਡੇ ਤੇ ਸ਼ੱਕ ਕਰਦਾ ਤੁਸੀਂ ਅੰਨੇ ਹੋ ਆ ਫੜੋ ਬਾਬੇ ਜੀ ਨੇ ਕਿਹਾ ਜੇ ਉਹਨੇ ਨਾ ਦੱਸਿਆ ਚੁੱਕ ਚੁੱਕ ਕੇ ਮਾਰਾਂਗਾ ਤੂੰ ਕਿਹਾ ਘਰ ਚੱਲ ਕੇ ਵੇਖ ਚੱਲ ਘਰ ਚੱਲ ਕੇ ਮੈਂ ਵੇਖ ਲੈਣਾ ਚੱਲ ਚੱਲ ਟੁਰ ਚੱਲ ਵਾਇਆ ਚੇਲਾ ਸਾਹਿਬ ਹੈਗੇ ਨਹੀਂ ਆਏ ਮੈਂ ਇੱਥੇ ਲੰਮਾ ਪੈ ਪੈ ਕੇ ਥੱਕ ਗਿਆ ਤਾਂ ਤੁਸੀਂ ਵੀ ਇੱਕ ਜਣੀ ਲੈ ਜਾਓ ਜੋ ਤੁਸੀਂ ਰਹਿਣ ਦਿਓ ਕੁਛ ਮੈਂ ਆਪੇ ਮੰਗਾ ਲੈਣਾ ਮੈਂ ਇੰਤਜ਼ਾਮ ਕਰ ਲੈਣਾ ਕ੍ਰੀਮ ਕ੍ਰੀਮ ਚਮੁੰਡਾ ਚਮੁੰਡਾ ਕ੍ਰੀਮ ਚਮੁੰਡਾ ਕ੍ਰੀਮ ਚਮੁੰਡਾ ਕ੍ਰੀਮ ਚਮੁੰਡਾ ਓਏ ਕੀ ਓਏ ਕੈਚਅਪ ਆ ਗਈ ਹੈ ਮੈਂ ਬਿਰਿਆਨੀ ਦਾ ਸਮਾਨ ਮੰਗਾਇਆ ਸੀ ਕੈਚਅਪ ਆ ਗਈ ਚਲੋ ਬਿਰਿਆਨੀ ਦੇ ਉੱਤੇ ਪਾ ਕੇ ਰੱਜ ਕੇ ਖਾਵਾਂਗੇ ਬਿਰਿਆਨੀ ਇਹ ਬਿਰਿਆਨੀ ਦੇ ਉੱਤੇ ਪਾਵਾਂਗੇ ਬਿਰਿਆਨੀ ਜਾ ਕੇ ਸਾਰੇ ਲੈਣੇ ਚਾਹੀਦੇ ਨੇ ਨਹੀਂ ਤਾਂ ਬਿਰਿਆਨੀ ਬਿਰਿਆਨੀ ਲਾਈ ਹੈ ਮੇਰੇ ਚਮੁੰਡਾ ਨੇ ਮੈਨੂੰ ਲਿਆ ਕੇ ਦਿੱਤੀ ਕੈਚਅਪ ਦਾ ਪੈਕਟ ਹੈ ਉਹ ਮੌਜਾਂ ਲੱਗਦੀਆਂ ਨੇ ਹੁਣ ਚੇਲੇ ਸਭ ਕੋਲ ਬਾਜਾ ਸਭ ਕੋਲ ਚੇਲੇ ਕੋਲ ਜਾਗ ਰਹੇ ਹਾਂ ਉਹ ਜਾਗ ਮੈਨੇ ਆ ਕੀ ਕਰ ਰਿਹਾ ਚਮੁੰਡਾ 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 ਹਾਲ ਮੈਂ ਪਾਣੀ ਕਿੱਥੇ ਆ ਗਿਆ ਓਏ
ਫਿਰ ਵਾਪਸ ਜਾਣਾ ਪੈਣਾ ਬਾਬੇ ਜੀ ਦੇ ਆਪਣਾ ਡੇਰਾ ਨਹੀਂ ਛੱਡ ਸਕਦੇ ਆਲਤੂ ਜਲਾਲ ਤੂੰ ਕੰਮ ਹੈ ਸਾਡਾ ਫਾਲਤੂ ਹੁਣ ਜਾਦੂ ਨਹੀਂ ਕਰਨਾ ਜਾਦੂ ਕਰਨਾ ਹੀ ਨਹੀਂ ਪੈਦਲ ਤੁਰ ਕੇ ਤੁਰ ਜਾਣਾ ਹੈ ਕੋਈ ਜਾਦੂ ਦੀ ਲੋੜ ਨਹੀਂ ਜਾਣੇ ਆਪਣੇ ਚੇਲੇ ਸਾਹਿਬ ਨਾਲ ਗੱਲ ਬਿਰਿਆਨੀ ਆਏ ਬਿਰਿਆਨੀ ਬਿਰਿਆਨੀ ਖਾਣੀ ਹੈ ਬਿਰਿਆਨੀ ਚੱਲੀਏ ਕਿਹੜਾ ਚਾਹੀਦਾ ਬਿਰਿਆਨੀ ਖਾਣ ਨੂੰ ਐਵੇਂ ਨਹੀਂ ਬਾਬਿਆਂ ਦਾ ਨਾਂ ਬੋਲਦਾ।